आम आदमी पार्टी ने चारे सीटां ते उम्मीदवारां दा ऐलान कर दिता है। कहिंदे आम आदमी पार्टी लई सब तो सेफ सीट बरनाला मन्नी जांदी है, क्योंकि पिछले दो विधानसभा लगातार उत्थे जित्ते ने। हालांकि पहलां उह कांग्रेस दी सीट भी रही, केवल ढिल्लों उत्थे जित्ते आए ने, और केवल ढिल्लों हुण बीजेपी च ने। हरिंदर होरां नाल गल्लबात करांगे, आम आदमी पार्टी दे उम्मीदवार ने। हरिंदर, पहलां तुसीं मीथेयर दे सारथी सी दो इलैक्शन दे विच, इस वार तुसीं उह तुहाडे सारथी बन गए ने। सारथी बन के रहना ज्यादा सौखा सीगा जां हुण उन्हां नूं सारथी बना के औखा लग रहा है? नहीं, देखो दोने तरीकों से वधिया है जी। वह डिफरेंट ड्यूटी सी उस टाइम, हुण डिफरेंट ड्यूटी है, हुण अलग तरीके का वह है, पर कोई फर्क नहीं है। खुशी दोनों च, उस भी बहुत खुशी मिलती सी वह काम करने च, इहदे च भी। चलो हुण पार्टी ने एडी वड्डी जिम्मेवारी दित्ती है, लोगों की सेवा करन दा मौका दित्ता है, तां इह भी बहुत वधिया लग रही है। ਤੁਸੀਂ ਤਾਂ ਮੀਤ ਇਕੱਠੇ ਪੜ੍ਹਦੇ ਵੀ ਰਹੇ ਹੋ, ਪੜ੍ਹਾਈ ਦੌਰਾਨ ਕਦੀ ਸੋਚਿਆ ਸੀਗਾ ਕਿ ਮੀਤ ਕਦੀ MLA ਬਣੇਗਾ? ਔਰ ਮੀਤ ਕਦੀ MLA ਬਣੇਗਾ ਤਾਂ ਕੱਲ ਨੂੰ MP ਬਣ ਗਿਆ ਤਾਂ ਤੁਸੀਂ ਫਿਰ MLA ਵਾਲੀ ਥਾਂ ਤੇ ਆ ਜਾਓਗੇ? ਕਦੀ ਆਪਸ ਚ ਉਦੋਂ ਗੱਲਬਾਤ ਹੋਈ ਸੀਗੀ, ਜਾਂ ਕਦੀ ਜਦੋਂ ਉਹ MLA ਬਣ ਕੇ ਸੋਚਿਆ ਬਰਨਾਲਾ ਤੋਂ ਤੁਸੀਂ ਆਓਗੇ? ਦੇਖੋ ਪੰਕਜ ਜੀ, ਜਦੋਂ ਅਸੀਂ ਕਾਲਜ ਟਾਈਮ ਪੜ੍ਹਦੇ ਸੀ ਤਾਂ ਉਸ ਟਾਈਮ ਅੰਨਾ ਅੰਦੋਲਨ ਚੱਲਿਆ ਦਿੱਲੀ ਦੇ ਵਿੱਚ, ਤਾਂ ਇੱਕ ਮੂਵਮੈਂਟ ਦੇ ਵਿੱਚ ਅਸੀਂ ਜਾਣ ਲੱਗ ਗਏ ਐਜ ਏ ਸਟੂਡੈਂਟ। ਉੱਥੇ ਦਿੱਲੀ ਚਲੇ ਜਾਣਾ, ਇੱਕ ਦਿਨ ਲਾ ਕੇ ਆ ਜਾਣਾ, ਦੋ ਦਿਨ ਲਾ ਕੇ ਆ ਜਾਣਾ, ਪਾਰਟੀ ਬਣ ਗਈ, ਪਾਰਟੀ ਦੀ ਜੇ ਕੋਈ ਉੱਥੇ ਗਤੀਵਿਧੀ ਹੋਣੀ ਉੱਥੇ ਚਲੇ ਜਾਣਾ। ਉਸ ਟਾਈਮ ਤਾਂ ਕਦੇ ਸੋਚਿਆ ਹੀ ਨਹੀਂ ਸੀ ਵੀ ਕਦੇ ਇਲੈਕਸ਼ਨ ਲੜਾਂਗੇ ਜਾਂ ਇਲੈਕਸ਼ਨ 'ਚ ਮਤਲਬ ਕਿਸੇ ਪਾਰਟੀ 'ਚ ਇੰਨਾ ਪਾਰਟੀਸਪੇਟ ਕਰਾਂਗੇ। ਉਸ ਤੋਂ ਬਾਅਦ ਚਲੋ ਸਮਾਂ ਆਇਆ 2017 ਦੇ ਵਿੱਚ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਲਈ ਇੱਕ ਜਗ੍ਹਾ ਬਣੀ, ਪਾਰਟੀ ਨੇ ਬੜਾ ਤਕੜਾ ਹੋ ਕੇ ਇਲੈਕਸ਼ਨ ਲੜਿਆ, ਤਾਂ ਪਾਰਟੀ ਨੇ ਮੀਤ ਬਾਈ ਨੂੰ ਟਿਕਟ ਦਿੱਤਾ। ਤੇ ਇਹ ਤਾਂ ਕਦੇ ਵੀ ਨਹੀਂ ਸੀ ਸੋਚਿਆ ਵੀ ਇੱਕ ਆਮ ਘਰਾਂ ਚੋਂ ਦੋ ਮੁੰਡੇ ਜਿਹੜੇ ਇੱਕ ਕਾਲਜ ਦੇ ਵਿੱਚ ਪੜ੍ਹ ਰਹੇ ਆ ਤੇ ਇੰਜੀਨੀਅਰਿੰਗ ਕਰ ਰਹੇ ਆ ਤੇ ਅੱਗੇ ਫਿਊਚਰ ਆਪਦਾ ਕਿਤੇ ਜੌਬ ਲਈ ਜਾਂ ਬਿਜ਼ਨਸ ਲਈ ਸੋਚ ਰਹੇ ਆ ਤੇ ਉਹ ਜਾ ਕੇ ਕਿਸੇ ਟਾਈਮ ਇੱਕਦਮ ਇਸ ਫੀਲਡ 'ਚ ਆ ਜਾਣਗੇ। ਇਹ ਤਾਂ ਆਮ ਆਦਮੀ ਪਾਰਟੀ ਆ ਜਿਨ੍ਹਾਂ ਨੇ ਇੰਨਾ ਹੌਸਲਾ ਦਿੱਤਾ ਹੈ, ਇੱਕ ਨਵੀਂ ਰਾਜਨੀਤੀ ਪੈਦਾ ਕੀਤੀ ਹੈ, ਤਾਂ ਕਰਕੇ ਇਸ ਟਾਈਮ ਸਾਡੇ ਵਰਗੇ ਲੋਕਾਂ ਨੂੰ ਮੌਕਾ ਮਿਲ ਰਿਹਾ। ਕਦੇ ਵੀ ਨਹੀਂ ਸੀ ਸੋਚਿਆ ਜਦੋਂ 17 ਤੇ 22 'ਚ ਮੀਤ MLA ਬਣੇ, ਤੁਸੀਂ ਉਦੋਂ ਸੋਚਿਆ ਕਿ ਮੀਤ ਦਾ ਕੰਮ ਬੈਕਅਪ ਤੇ ਦੇਖਣਾ ਸੌਖਾ ਹੈ ਜਾਂ ਇੰਜੀਨੀਅਰਿੰਗ ਵਾਲੇ ਪਾਸੇ ਆਪਣਾ ਕੰਮ ਦੇਖੀਏ ਕਿਤੇ ਬਾਹਰ ਕਿਸੇ ਕੰਪਨੀ 'ਚ ਜਾਈਏ, ਜਾਂ ਹੁਣ ਇੱਥੇ ਦਾ ਲੱਗਾ? ਨਹੀਂ, ਇਹ ਪੰਕਜ ਜੀ, ਜਦੋਂ ਨਾ ਤੁਸੀਂ ਲੋਕਾਂ ਦੀ ਸੇਵਾ ਕਰਨ ਲੱਗ ਜਾਂਦੇ ਹੋ, ਤੁਹਾਨੂੰ ਉਹਦੀ ਇੱਕ ਆਦਤ ਪੈ ਜਾਂਦੀ ਹੈ, ਤਾਂ ਉਹ ਮੇਰਾ ਖਿਆਲ ਨਹੀਂ ਹੈ ਵੀ ਕੋਈ ਜੌਬ ਕਰਕੇ ਜਾਂ ਕੋਈ ਬਿਜ਼ਨਸ ਕਰਕੇ ਉਸ ਚੀਜ਼ ਦੇ ਵਿੱਚ ਮਜ਼ਾ ਰਹਿੰਦਾ। ਕਦੇ ਵੀ ਨਹੀਂ, ਮੁੜ ਕੇ ਤਾਂ ਜਦੋਂ ਤੋਂ ਲੱਗੇ ਆ ਵੀ ਕਦੇ ਦਿਮਾਗ 'ਚ ਆਇਆ ਹੋਵੇ ਆਪਣਾ ਕੰਮ ਕਾਰ ਵੀ ਛੱਡ ਕੇ, ਆਪਣਾ ਪਰਿਵਾਰ ਵੀ ਛੱਡ ਕੇ ਲੋਕਾਂ ਦੀ ਸੇਵਾ ਦੇ ਵਿੱਚ 24 ਘੰਟੇ ਹਾਜ਼ਰ ਹੈ ਜਦੋਂ ਤੋਂ ਇਸ ਲਾਈਨ ਦੇ ਵਿੱਚ ਤੁਰੇ ਹਾਂ, ਤਾਂ ਇਸ ਕਰਕੇ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਸਕੂਨ ਮਿਲਣ ਲੱਗ ਗਿਆ। ਹੁਣ ਉਹ ਚੀਜ਼ਾਂ ਨਹੀਂ ਵਧੀਆ ਲੱਗਦੀਆਂ ਜੇ ਇੰਨਾ ਟਾਈਮ ਲੋਕਾਂ ਦੇ ਵਿੱਚ ਨਾ ਜਾਈਏ। ਤੁਹਾਡੀ ਟਿਕਟ ਤੋਂ ਬਾਅਦ ਦਲਵੀਰ ਗੋਲਡੀ ਹੋਰੀ ਔਖੇ ਹੋ ਗਏ, ਉਹ ਪਾਰਟੀ ਛੱਡ ਵੀ ਗਏ, ਕਹਿੰਦੇ ਹੁਣ ਮੈਂ ਕਿਸੇ ਪਾਰਟੀ ਦਾ ਹਿੱਸਾ ਨਹੀਂ, ਮੈਂ ਧੂਰੀ ਤੋਂ ਲੜਾਂਗਾ। ਹੱਕ ਮਾਰਿਆ ਤੁਸੀਂ, ਤੁਹਾਨੂੰ ਲੱਗਦਾ ਦਲਵੀਰ ਗੋਲਡੀ ਹੋਰਾਂ ਦਾ ਜਾਂ ਬਰਨਾਲਾ ਮੀਤ ਹੋਰਾਂ ਲਈ ਸਭ ਤੋਂ ਸੇਫ ਤੁਸੀਂ ਸੀਗੇ? ਬਿਲਕੁਲ ਐਕੂਰੇਟ ਹੈ। ਜਾਂ ਦਲਵੀਰ ਗੋਲਡੀ ਹੋਰਾਂ ਦਾ ਪਾਰਟੀ ਇਕਦਮ ਛੱਡ ਦੇਣਾ, ਕਿ ਉਹ ਸਿਰਫ ਇਲੈਕਸ਼ਨ ਲੜਨ ਲਈ ਆਏ ਸੀਗੇ ਕਿ ਨਹੀਂ ਟਿਕਟ ਮਿਲੀ ਤੁਹਾਨੂੰ ਵਾਪਸੀ ਕਰ ਲਈਏ? ਦੇਖੋ, ਹੱਕ ਨਹੀਂ ਮਾਰਿਆ ਜੀ, ਮੈਂ ਜੇ ਆਪਦੇ ਬਾਰੇ ਦੱਸਣਾ ਚਾਹੁੰਦਾ ਪੰਕਜ ਜੀ, ਆਪਾਂ ਨੂੰ ਬਹੁਤ ਟਾਈਮ ਹੋ ਗਿਆ, ਤੁਸੀਂ ਕਵਰ ਕਰਦੇ ਹੋ, ਆਪਾਂ ਕਿਸ ਟਾਈਮ ਤੋਂ ਮਿਲ ਰਹੇ ਹਾਂ, ਜਦੋਂ ਤੋਂ ਪਾਰਟੀ ਬਣੀ ਹੈ ਉਸ ਟਾਈਮ ਤੋਂ ਮੈਂ ਪਾਰਟੀ ਦੇ ਵਿੱਚ ਲੱਗਿਆ ਹੋਇਆ, ਉਸ ਟਾਈਮ ਤੋਂ ਪਾਰਟੀ ਦੀ ਸੇਵਾ ਕਰ ਰਿਹਾ, ਬਿਨਾਂ ਕਿਸੇ ਲਾਲਚ ਦੇ ਕਰ ਰਿਹਾ, ਬਿਨਾਂ ਕਿਸੇ ਮੰਗੀ ਚੀਜ਼ ਦੇ ਕਰ ਰਿਹਾ, ਤਾਂ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਮੈਂ ਕੋਈ ਉਹਨਾਂ ਦਾ ਹੱਕ ਮਾਰਿਆ। ਇਹ ਉਹਨਾਂ ਦੀ ਮਤਲਬ ਉਹਨਾਂ ਦਾ ਹੱਕ ਹੈ ਵੀ ਉਹਨਾਂ ਨੇ ਕਿਸ ਤਰੀਕੇ ਸੋਚਣਾ, ਕਿਸ ਤਰੀਕੇ ਉਹ ਕਰਨਾ। ਉਹ ਆਏ ਸੀ ਪਾਰਟੀ ਦੇ ਵਿੱਚ, ਅਜੇ ਕੋਈ ਜ਼ਿਆਦਾ ਟਾਈਮ ਨਹੀਂ ਸੀ ਹੋਇਆ ਉਹਨਾਂ ਨੂੰ, ਰਹਿੰਦੇ ਵੇਟ ਕਰਦੇ, ਹੋ ਸਕਦਾ ਉਹਨਾਂ ਨੂੰ ਵੀ ਕੁਛ ਨਾ ਕੁਛ ਪਾਰਟੀ ਜ਼ਿੰਮੇਵਾਰੀ ਦਿੰਦੀ, ਕੋਈ ਇਹ ਨਹੀਂ ਸੀ, ਪਰ ਇਹ ਉਹਨਾਂ ਦੀ ਪਰਸਨਲ ਚੋਇਸ ਹੈ, ਉਹਨਾਂ ਨੇ ਜੋ ਵੀ ਡਿਸੀਜਨ ਲਿਆ ਉਹਦੇ ਵਿੱਚ ਮੈਂ ਤਾਂ ਨਹੀਂ ਕੁਛ ਕਹਿ ਸਕਦਾ। ਟਿਕਟ ਮਿਲਣ ਤੋਂ ਪਹਿਲਾਂ ਜਾਂ ਬਾਅਦ ਗੋਲਡੀ ਹੋਰਾਂ ਨਾਲ ਕੋਈ ਗੱਲਬਾਤ ਹੋਈ ਸੀ ਤੁਹਾਡੀ, ਜਾਂ ਉਹਨਾਂ ਦਾ ਫੋਨ ਆਇਆ ਜਾਂ ਤੁਸੀਂ ਕਿਤੇ? ਨਹੀਂ ਜੀ, ਮੇਰੀ ਉਹਨਾਂ ਨਾਲ ਗੋਲਡੀ ਜੀ ਨਾਲ ਨਹੀਂ ਗੱਲ ਹੋਈ। ਗੋਲਡੀ ਹੋਰਾਂ ਨੂੰ ਕੁਛ ਕਹਿਣਾ ਚਾਹੋਗੇ? ਨਹੀਂ, ਚਲੋ ਵੱਡੇ ਭਰਾ ਨੇ ਜੀ ਸਾਡੇ, ਉਹ ਵੀ ਇੱਕ ਆਮ ਘਰ ਤੋਂ ਉੱਠ ਕੇ ਪੋਲੀਟੀਸ਼ੀਅਨ ਬਣੇ ਨੇ। ਪ੍ਰਤਾਪ ਬਾਜਵਾ ਹੋਰਾਂ ਨੇ ਕਹਿਤਾ, ਕਹਿੰਦੇ ਕਾਂਗਰਸ ਥਾਂ ਨਹੀਂ ਹੈਗੀ, ਗੋਲਡੀ ਨੂੰ ਕਹਿਤਾ, ਕਹਿੰਦੇ ਉੱਥੇ ਰਹੋ ਅਜੇ ਤੁਹਾਡੀ ਕਾਂਗਰਸ ਥਾਂ ਨਹੀਂ ਹੈਗੀ। ਇਹ ਤਾਂ ਜੀ ਦੇਖੋ, ਇਹ ਕਾਂਗਰਸ ਦਾ ਤੇ ਗੋਲਡੀ ਜੀ ਦਾ ਪਰਸਨਲ ਮੈਟਰ ਆ, ਇਹਦੇ ਵਿੱਚ ਮੈਂ ਤਾਂ ਹੁਣ ਕੀ ਕਹਿ ਸਕਦਾ, ਉਹਨਾਂ ਨੇ ਲੈਣਾ ਜਾਂ ਨਹੀਂ ਲੈਣਾ, ਇਹ ਕਾਂਗਰਸ ਦੀ ਮਰਜ਼ੀ ਹੈ, ਤਾਂ ਗੋਲਡੀ ਜੀ ਦੀ ਮਰਜ਼ੀ, ਉਹਨਾਂ ਨੇ ਕਿੱਥੇ ਜਾਣਾ ਕਿੱਥੇ ਨਹੀਂ। ਤੁਹਾਡੇ ਇੱਕ ਸਾਥੀ ਜਿੰਦੇ ਨਾਲ ਤੁਸੀਂ ਪਰਾਂਠੇ ਇਕੱਠੇ ਖਾਂਦੇ ਸੀ ਬਾਠੋਰੀ, ਉਹ ਨਾਰਾਜ਼ ਹੋ ਗਏ, ਉਹ ਬਗਾਵਤ ਤੇ ਉਤਰ ਆਏ, ਕਹਿੰਦੇ ਮੈਂ ਲੜਾਂਗਾ ਹੁਣ। ਦੇਖੋ, ਹਰ ਇੱਕ ਦਾ ਪੰਕਜ ਜੀ ਜਦੋਂ ਕੋਈ ਪੋਲੀਟਿਕਸ ਦੇ ਵਿੱਚ ਕੰਮ ਕਰਦਾ, ਕਿਸੇ ਪਾਰਟੀ 'ਚ ਕੰਮ ਕਰਦਾ, ਹਰ ਇੱਕ ਦਾ ਹੱਕ ਹੈ ਕਿ ਉਹ ਟਿਕਟ ਲਈ ਮੰਗੇ ਜਾਂ ਕਿਸੇ ਅਹੁਦੇ ਲਈ ਮੰਗੇ ਜਾਂ ਚੇਅਰਮੈਨ ਲਈ ਮੰਗੇ। ਹੁਣ ਉਹ ਤੋਂ ਬਾਅਦ ਉਹ ਮਿਲਣੀ ਇੱਕ ਨੂੰ ਹੀ ਹੁੰਦੀ ਹੈ, ਹੈ ਨਾ, ਦੋ ਨੂੰ ਤਾਂ ਉਹ ਮਿਲ ਨਹੀਂ ਸਕਦੀ। ਪਾਰਟੀ ਨੇ ਹੁਣ ਮੇਰੀ ਜ਼ਿੰਮੇਵਾਰੀ ਲਾਤੀ, ਕੋਈ ਨਹੀਂ, ਵੱਡੇ ਭਰਾ ਨੇ, ਮੰਨ ਜਾਣਗੇ, ਕਰ ਲਾਂਗੇ ਗੱਲ ਉਹਨਾਂ ਨਾਲ। ਮਨਾਉਣ ਦੀ ਕੋਸ਼ਿਸ਼ ਕੀਤੀ ਤੁਸੀਂ ਉਹਨਾਂ ਨੂੰ? ਬਿਲਕੁਲ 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 ਬਿਲਕੁਲ, ਕੋਈ ਨਹੀਂ। ਕੀ ਕਹਿੰਦੇ ਹੋ ਜਦੋਂ ਤੁਹਾਡੀ ਗੱਲ ਹੋਈ?
ਨਹੀਂ ਚਲੋ ਹੁਣ ਉਹ ਤੱਕ ਮੈਂ ਕੈਮ ਔਨ ਕੈਮਰੇ ਕੀ ਗੱਲ ਦੱਸਾਂ, ਕੋਈ ਨਹੀਂ ਉਹ ਠੀਕ ਹੋ ਜਾਊਗਾ। ਨਹੀਂ ਪੁਰਾਣਿਆਂ ਝਟਕਾ ਲਈ ਕੋਈ ਗੱਲ ਹੀ ਨਹੀਂ ਹੈ ਜੀ। ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਹੋਰੀ ਜਿਹੜੇ ਲੋਕ ਸਭਾ ਚ ਵੀ ਇਲੈਕਸ਼ਨ ਲੜੇ ਉਮੀਦਵਾਰ ਦੇ ਖਿਲਾਫ, ਉਹਨਾਂ ਨੇ ਵੀ ਆਪਣਾ ਦੋਤਾ ਮੈਦਾਨ ਦੇ ਵਿੱਚ ਉਤਾਰ ਦਿੱਤਾ। ਇਹ ਦੇਖੋ ਜੀ, ਇਹ ਤਾਂ ਹੁਣ ਉਹਨਾਂ ਦਾ ਪਾਰਟ ਡੈਮੋਕਰੇਸੀ ਹੈ, ਇੱਥੇ ਸਾਰਿਆਂ ਨੇ ਇਲੈਕਸ਼ਨ ਲੜਨਾ ਜੀ। ਉਹ ਪਹਿਲਾਂ ਵੀ ਮਾਨਸਾ ਪਹਿਲਾਂ ਖੁਦ ਬਰਨਾਲੇ ਇਲੈਕਸ਼ਨ ਲੜਦੇ ਆ, ਆਈ ਵਾਰੀ ਲੜਦੇ, ਕੋਈ ਹੁਣ ਨਹੀਂ ਲੜ ਰਹੇ, ਬਹੁਤ ਟਾਈਮ ਤੋਂ ਲੜ ਰਹੇ ਆ, MP ਵੀ ਲੜੇ ਆ ਇਸ ਵਕਤ। ਇਹ ਉਹਨਾਂ ਦਾ ਹੋਊਗਾ, ਕੋਈ ਨਹੀਂ, ਮੋਸਟ ਵੈਲਕਮ ਜੀ। ਉਹਨਾਂ ਨੂੰ ਡੈਮੋਕਰੇਸੀ ਦੇ ਤਰੀਕੇ ਦੇ ਨਾਲ ਉੱਥੇ ਲੋਕਾਂ ਦੇ ਵਿੱਚ ਅਸੀਂ ਆਪਣਾ ਪੱਖ ਰੱਖਾਂਗੇ, ਉਹ ਆਪਣਾ ਰੱਖਣਗੇ, ਇਹ ਲੋਕਾਂ ਦੀ ਕਚਹਿਰੀ ਆ, ਲੋਕਾਂ ਨੇ ਜਵਾਬ ਦੇ ਦੇਣਾ। ਮੁਕਾਬਲਾ ਕਿਸ ਦੇ ਨਾਲ ਦੇਖਦੇ ਹੋ? ਕੇਵਲ ਢਿੱਲੋਂ ਹੋਰਾਂ ਨੇ ਪੂਰਾ ਜ਼ੋਰ ਲਗਾਇਆ ਪਿਆ, ਬੀਜੇਪੀ ਕਾਫੀ ਐਕਟਿਵ ਜਿਹੜੀ ਆ ਉਹ ਸਭ ਤੋਂ ਜ਼ਿਆਦਾ ਕਹਿੰਦੇ ਬਰਨਾਲੇ ਨਜ਼ਰ ਆ ਰਹੀ ਹੈ। ਮੁਕਾਬਲਾ ਸਾਡਾ ਕਿਸੇ ਨਾਲ ਨਹੀਂ ਹੈ ਜੀ, ਸਾਡਾ ਮੁਕਾਬਲਾ ਤਾਂ ਜਿਹੜੇ ਸਾਡੇ ਪੁਰਾਣੇ ਰਿਜ਼ਲਟ ਨੇ, ਪੁਰਾਣੇ ਸਾਡੇ ਟਾਰਗੇਟ ਨੇ, ਸਾਨੂੰ ਉਹਨਾਂ ਨੂੰ ਬਿਹਤਰ ਕਰਨ ਦਾ ਸਾਡਾ ਮੁਕਾਬਲਾ ਹੈ। ਅਸੀਂ ਆਪਣੇ ਲੋਕਾਂ ਦੇ ਵਿੱਚ ਰਹਿੰਦੇ ਹਾਂ, ਲੋਕਾਂ ਦੇ ਵਿੱਚ ਵਿਚਰਦੇ ਹਾਂ, ਲੋਕਾਂ ਦੇ ਕੰਮ ਕਰਦੇ ਹਾਂ। ਸਾਨੂੰ ਉਮੀਦ ਹੈ ਕਿ ਸਾਨੂੰ ਬਰਨਾਲੇ ਦੇ ਲੋਕ ਮੈਨੂੰ ਇਸ ਤੋਂ ਵੀ ਵੱਧ ਪਿਆਰ ਦੇਣਗੇ। ਕਹਿੰਦੇ ਇਲੈਕਸ਼ਨ ਦੇ ਵਿੱਚ ਨਾ ਚੰਗਾ ਬੁਲਾਰਾ ਹੋਣਾ ਬੇਹੱਦ ਜ਼ਰੂਰੀ ਹੈ। ਅਮੂਮਨ ਤੁਹਾਨੂੰ ਜਦੋਂ ਤੁਸੀਂ ਮੀਤ ਹੇਅਰ ਦੇ ਨਾਲ ਤੁਹਾਨੂੰ ਦੇਖੀਦਾ, ਇੱਕ ਸ਼ਾਂਤ ਸੁਭਾਅ, ਇੱਕ ਚਿਹਰੇ ਤੇ ਮੁਸਕਾਹਟ, ਔਰ ਜ਼ਿਆਦਾ ਗੱਲਬਾਤ ਨਹੀਂ ਕਰਨੀ, ਆਪਣੀ ਗੱਲ ਇੱਕ ਅੱਧੀ ਲਾਈਨ ਚ ਕਹਿ ਦੇਣੀ। ਹੁਣ ਤਾਂ ਕਹਿੰਦੇ ਲੰਬੀਆਂ ਲੰਬੀਆਂ ਸਪੀਚਾਂ ਵੀ ਦੇਣੀਆਂ ਪੈਣੀਆਂ, ਕਿਤੇ ਵੜਕਾਂ ਵੀ ਮਾਰਨੀਆਂ ਪੈਣਾ, ਕਿਤੇ ਖੁੰਡਾ ਵੀ ਫੜਨਾ ਪੈਣਾ, ਤਾਂ ਹਰਿੰਦਰ ਦਾ ਸੁਭਾਅ ਬਦਲੇਗਾ? ਹਰਿੰਦਰ ਕਿਵੇਂ ਇਸ ਲਈ ਮੈਂਟਲੀ ਤਿਆਰ ਹੈ? ਜਾਂ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਭਗਵੰਤ ਮਾਨ ਹੋਰਾਂ ਦੀ ਸਪੀਚ ਹੁੰਦੀ ਹੈ, ਜਾਂ ਬਿਕਰਮ ਮਜੀਠੀਆ ਹੋਰਾਂ ਦੀ ਸਪੀਚ ਹੁੰਦੀ ਹੈ, ਜਾਂ ਨਵਜੋਤ ਸਿੱਧੂ ਹੋਰਾਂ ਦੀ ਸਪੀਚ ਹੁੰਦੀ ਹੈ, ਜਿਹੜੇ ਵੱਡੇ ਵੱਡੇ ਚਿਹਰੇ ਨੇ, ਅਰਵਿੰਦ ਕੇਜਰੀਵਾਲ ਹੋਰਾਂ ਦੀ ਸਪੀਚ ਹੁੰਦੀ, ਮੋਦੀ ਹੋਰਾਂ ਦੀ, ਹਰਿੰਦਰ ਕਿੱਥੇ ਖੜੇ ਦੇਖਦੇ ਆਪਣੇ ਆਪ ਨੂੰ? ਪੰਕਜ ਜੀ ਦੇਖੋ, ਮੈਂ ਜਿੱਦਾਂ ਦਾ ਹੈ ਹਰਿੰਦਰ ਅੱਜ ਤੋਂ ਪਹਿਲਾਂ ਸੀ, ਤੇ ਇਹ ਤੋਂ ਬਾਅਦ ਚਲੋ ਹੁਣ ਟਿਕਟ ਮਿਲ ਗਈ ਹਰਿੰਦਰ, ਉਦਾਂ ਨਾ ਹੀ ਹਰਿੰਦਰ ਨੂੰ ਖੂੰਡਾ ਚੱਕਣ ਦੀ ਲੋੜ ਪੈਣੀ ਹੈ, ਨਾ ਹੀ ਹਰਿੰਦਰ ਨੇ ਵੜਕ ਮਾਰਨੀ ਹੈ। ਹਰਿੰਦਰ ਪਹਿਲਾਂ ਵੀ ਲੋਕਾਂ ਤੇ ਹੱਸ ਕੇ ਪੈਰੀਆਂ ਹੱਥ ਲਾਉਂਦਾ ਸੀ, ਹੱਥ ਬੰਨ ਕੇ ਬੇਨਤੀ ਕਰਦਾ ਸੀ, ਹਰਿੰਦਰ ਹੁਣ ਵੀ ਉਦਾਂ ਹੀ ਰਹੂਗਾ, ਹਰਿੰਦਰ 13 ਤਰੀਕ ਤੋਂ ਬਾਅਦ ਵੀ ਉਦਾਂ ਹੀ ਰਹੂਗਾ, ਹਰਿੰਦਰ 23 ਤਰੀਕ ਤੋਂ ਬਾਅਦ ਵੀ ਉਦਾਂ ਹੀ ਰਹੂਗਾ। ਕੋਈ ਬਦਲਣ ਦੀ ਲੋੜ ਨਹੀਂ, ਲੋਕਾਂ ਦੇ ਵਿੱਚ ਜਿੱਦਾਂ ਦੇ ਹੋ ਤੁਸੀਂ ਉਦਾਂ ਦੇ ਰਹੋ, ਕੋਈ ਵੜਕਾਂ ਲੋਕ ਤੁਹਾਡੇ ਲੋਕ ਨੇ, ਉਹਦੇ ਲਈ ਕਾਹਦੇ ਲਈ ਲੋਕਾਂ ਤੇ ਆਪਾਂ ਵੜਕਾਂ ਮਾਰਨੀਆਂ? ਬੋਲਣ ਦੀ ਗੱਲ ਹੈ ਉਹ, ਹੁਣ ਚਲੋ ਜਦੋਂ ਬੰਦੇ ਨੂੰ ਜਿਹੋ ਜਿਹੀ ਫੀਲਡ ਚ ਬੰਦਾ ਆ ਜਾਂਦਾ, ਜਿਹੋ ਜਿਹੀ ਜ਼ਿੰਮੇਵਾਰੀ ਮਿਲਦੀ ਹੈ, ਤਾਂ ਉਹ ਵੀ ਸਾਰੀਆਂ ਚੀਜ਼ਾਂ ਬਿਹਤਰ ਹੋਣਗੀਆਂ। ਗੁਰੂ ਮੰਤਰ ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਦਿੱਤਾ, ਔਰ ਮੀਤ ਹੋਰਾਂ ਦੇ ਮੰਤਰ ਤਾਂ ਹਮੇਸ਼ਾ ਤੁਹਾਡੇ ਕੋਲ ਰਹੀ ਹੈ, ਜਾਂ ਤੁਸੀਂ ਉਹਨਾਂ ਨੂੰ ਪਹਿਲਾਂ ਮੰਤਰ ਦਿੰਦੇ ਰਹੇ, ਤਾਂ ਭਗਵੰਤ ਮਾਨ ਹੋਰਾਂ ਨੇ ਕੀ ਗੁਰੂ ਮੰਤਰ ਦਿੱਤਾ? ਗੁਰੂ ਮੰਤਰ ਪੰਕਜ ਜੀ ਕੋਈ ਹੈ ਲੋਕਾਂ ਦੀ ਸੇਵਾ, ਲੋਕਾਂ ਚ ਸੇਵਾ ਕਰਨੀ ਹੈ, ਨਰਮਾਈ ਨਾਲ ਸੇਵਾ ਕਰਨੀ ਹੈ, ਕਿਸੇ ਦਾ ਕੋਈ ਮਾੜਾ ਨਹੀਂ ਕਰਨਾ। ACM ਸਾਹਿਬ ਦਾ ਗੁਰੂ ਮੰਤਰ ਹੈ ਵੀ ਲੋਕਾਂ ਦੀ ਸੇਵਾ ਕਰੋ, ਨਰਮਾਈ ਨਾਲ ਸੇਵਾ ਕਰੋ। ਲਾਸਟ ਸਵਾਲ, ਕਹਿੰਦੇ ਸੰਦੀਪ ਪਾਠਕ ਸ਼ਾਹ ਤੁਹਾਨੂੰ ਕਹਿ ਰਹੇ ਸੀ ਕਿ ਅਰਵਿੰਦ ਕੇਜਰੀਵਾਲ ਵੀ ਆਣਗੇ, ਮਨੀਸ਼ ਸਿਸੋਦੀਆ ਵੀ ਆਣਗੇ, ਭਗਵੰਤ ਮਾਨ ਵੀ ਤੁਹਾਡੇ ਲਈ ਰੋਡ ਸ਼ੋਅ ਕੱਢਦੇ ਹੋਏ ਨਜ਼ਰ ਆਣਗੇ? ਬਿਲਕੁਲ ਜੀ, ਪੂਰੀ ਦੀ ਪੂਰੀ ਸਾਡੀ ਹਾਈ ਕਮਾਂਡ ਪੰਜਾਬ ਦੇ ਵਿੱਚ ਜੋ ਚਾਰੋ ਹਲਕੇ ਨੇ ਉਹਨਾਂ ਦੇ ਵਿੱਚ ਜਾਊਗੀ, ਪੰਜੋਕ ਮੁੱਖ ਮੰਤਰੀ ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ, ਦਿੱਲੀ ਦੀ ਪੂਰੀ ਲੀਡਰਸ਼ਿਪ ਸਾਡੀ ਇੱਥੇ ਆ ਕੇ ਪ੍ਰਚਾਰ ਕਰੂਗੀ, ਆਪਣੇ ਕੈਂਡੀਡੇਟ ਜਿਤਾਊਗੀ। ਹਰਿੰਦਰ ਨੂੰ ਦੇਖ ਕੇ ਇੱਕ ਹੋਰ ਸਵਾਲ ਯਾਦ ਆਉਂਦਾ, ਕਿਉਂਕਿ ਮੀਤ ਨੇ ਜਦੋਂ ਇਲੈਕਸ਼ਨ ਲੜੀ ਸੀ 27 ਸਾਲ ਦੀ ਉਮਰ ਸੀ, ਤੁਹਾਡੀ ਉਮਰ ਕਿੰਨੀ ਹੈ ਇਸ ਵੇਲੇ? ਮੇਰੀ ਇਸ ਟਾਈਮ 35 ਸਾਲ ਦੀ ਉਮਰ ਹੈ ਜੀ। 35 ਸਾਲ ਦੀ ਉਮਰ, ਸੋਚਿਆ ਸੀ ਕਿ ਵਿਧਾਇਕੀ ਦੀ ਟਿਕਟ ਮਿਲ ਜਾਏਗੀ? ਨਹੀਂ ਜੀ, ਕਦੇ ਵੀ ਨਹੀਂ ਸੀ ਸੋਚਿਆ, ਇਹ ਤਾਂ ਪਰਮਾਤਮਾ ਦੀ ਕਿਰਪਾ ਤੇ ਆਮ ਆਦਮੀ ਪਾਰਟੀ ਸਾਡੀ ਲੀਡਰਸ਼ਿਪ ਦੀ ਕਿਰਪਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਲੋਕਾਂ ਦੀ ਸੇਵਾ ਕਰ ਸਕਦਾ। ਅੱਛਾ, ਇਹਦੇ ਨਾਲ ਇੱਕ ਹੋਰ ਕੱਲ ਨੂੰ ਜੇ ਕਿਤੇ ਲੋੜ ਪੈਂਦੀ ਹੈ ਮੀਤ ਹੇਅਰ ਲਈ ਟਿਕਟ ਸੀਟ ਖਾਲੀ ਛੱਡਣੀ ਪਵੇ, ਛੱਡ ਸਕਦੇ ਹੋ? ਇਹਦੇ ਚ ਨਹੀਂ ਜੀ, ਲੋੜ ਪੈਣ ਦੀ ਇਕੱਲੇ ਮੀਤ ਹੇਅਰ ਲਈ ਨਹੀਂ, ਪਾਰਟੀ ਲਈ, ਪਾਰਟੀ ਹੈ ਸਾਡੀ ਮੇਨ, ਸਾਡਾ ਫੋਕਸ ਪਾਰਟੀ ਹੈ, ਪਾਰਟੀ ਲਈ ਜਦੋਂ ਕਹਿਣਗੇ, ਜਦੋਂ ਕਹਿਣਗੇ ਉਸ ਟਾਈਮ, ਕੋਈ ਸੋਚਣ ਦੀ ਦਿਮਾਗ ਚ ਵੀ ਲੋੜ ਨਹੀਂ ਹੈ। ਚਲੋ, ਬਹੁਤ ਬਹੁਤ ਧੰਨਵਾਦ, ਬੈਸਟ ਆਫ ਲੱਕ ਹਰਿੰਦਰ। ਤਾਂ ਨਿਊਜ਼ 18 ਦੇ ਨਾਲ ਖਾਸ ਗੱਲਬਾਤ ਕਰ ਰਹੇ ਸੀ, ਹਰ ਸਵਾਲ ਦਾ ਜਵਾਬ ਬੜੀ ਬੇਵਾਕੀ ਤੇ ਬੜੇ ਪਿਆਰ, ਜੋ ਜਿਸ ਤਰੀਕੇ ਦਾ ਅੰਦਾਜ਼ ਹੈ ਉਸੇ ਨਾਲ ਦਿੱਤਾ। ਕੈਮਰਾਮੈਨ ਅਜੇ ਦੇ ਨਾਲ ਪੰਕਜ ਭਾਈ, ਨਿਊਜ਼ 18 ਚੰਡੀਗੜ੍ਹ।